हाँ जी दोस्तों, स्वागत है तुहाडा अपने यूट्यूब चैनल झज एग्रीकल्चर ते। दोस्तों अज आपां झोना दी वाढी स्टार्ट करी आ, पूसा 44, पहला PR 126 दी वाढी कर ली सी ते तुहानू दस दित्ता सी 85 मण तक अपना निकलिया सी, 85-87 मण तक। ते अज पूसा 44 दी आपां वाढी शुरू करन जा रहे हां, ते आपां स्पैशल स्वराज मशीन इह मंगवाई आ, अपने रिश्तेदारां दी कंबाइन आ इह, जिहड़े कि पहला पिछले साल एक बरायती जी मशीन लैके आए सी, उन्हां कोल इक स्वराज भी रखी हुई आ, बहुत वधिया मशीन आ ते गुड वर्क आ इहदा। ते अज दे ब्लॉग विच आपां तुहानू सारा दस देंगे पूसा 44 अपनी झोना किवें रहा, किन्ने मण दा निकलिया। हाँ जी दोस्तों, देख लो भी मशीन की आवाज़ बहुत घट आ, प्रोपर साइलेंट आ। स्वराज मशीन है ये, अपने रिश्तेदार की, कैदूपर पिंड तहसील नाभा। आवाज़ साइलेंट करके ही आप गलबात हो रही है, नहीं मशीन के उपर इन्ना शोर हों भी बिल्कुल भी गलबात नहीं होंगी कदे भी। तैयारियां ने अपने ट्रैक्टर ट्राली जोड़ ले, जोड़ियर जोड़ दिया, जोड़ियर के जालवे दिखावे 4x4 दे। अच्छे अज आप वड देनी पूसा 44, देखने कि वड्या जाता। बाकी ड्राइवर साहब इनू बनता एन पूरा भजा देनी पूरी चंगी तरह। लो जी दाणा मंडी दंदराला ढींसा नोहरा पिंड अगे आ, नोहरे पिंड जाके आप वड्डनी झोना, और नाले अपने दाणा मंडी है इतने, बस 1 किलोमीटर से दाणा मंडी आ। ट्राली वड्या करनी सीधी दाणा मंडी च, आ भी झोना अपने खड़ा दाणा मंडी के नाल, ये सीधा ही बस मशीन नाल वट के, ट्राली की लोड़ ही नहीं, उगर सीधा दाणा मंडी। ये दाणा मंडी का बहुत फायदा सानू। आ जा भजा भजा, कुलदीप आउंदा हाथ लाउंदा, आ गई आ गया, रोक लो मुड़े, आ जा रहना जाई, कित्थे रह गया। तो मशीन स्टार्ट हो चुकी आ, झोना देखो पूसा 44 लगभग पक्या पाया अपना, माड़े दरख्त हेठा थोड़ा मोटा नरम होता, इन्नी की कोई गल नहीं, दूर तक जिते तक दिख रहा दूर तक पक्या पाया सारा झोना। तो मशीन है अपनी स्वराज, तो तुहानू इहदा रिस्पोंस दिखा देवांगे भी किवें दा रिस्पोंस आ। पुरानी मशीन आ पर चलती नवीआं नालों भी बहुत वधिया, स्पैशल मंगाई है ये, स्पैशल और अपने कहे दे बापू जी लैके आए जी, स्वराज नहीं अगे दूजी लैके आते होंगे ने, आपां उहदा भी रिव्यू दिखाया जी कणक टाइम, तो बहुत वधिया मशीन चल रही है। और कित्थे की ट्राली ट्राली लवे ला दो भाई कुलदीप, एक गेड़ा छड़ा दी, लवे लवे एक गेड़ा लवे लवे छड़ा देना, डिगी हुई है फिर फड़ांगे आप जो घेरा पूरा हो जाएगा, हाले नहीं फड़ना है। कुलदीप इनू कि पट्टांगे आप, इन्हें पानी तोड़िया, चल देखते हैं। कट ला दो हूँ, छड दो इन्हू, इन्ना क कह दे क्या परा कर ला, कदीप कह दे क्या परा कर ला, छड दे इन्ना क, चलो चलो टायर सीधे ने, चलो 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 मेजर प्रॉब्लम पै गई सब। सारी है सारी गिला, टैंक कट लो हौली हो जूगी, 10 क्विंटल निकल जाएंगे, 10 क्विंटल निकल गए, थोड़ी जी मशीन हौली हो जू, टैंक खाली कर लेने माड़ी जी, मशीन हौली हो जूगी। हाँ भी कुलदीप सिंह किवें झाड़ इस बारी, वधिया वधिया चल रहा काम, आ घेरे दी ट्राली च पैजू, भर जू ट्राली, लै भी कुलदीप कहिंदा भी आ ट्राली भर जानी आ घेरे चो, ये 1.5 किला, 1.5 किले चो देखदे आ ट्राली भर जू, वैसे तो 2 किले चो ट्राली भरदी हुंदी आ, कुलदीप कहिंदा 1.5 चो भर देनी आ,
ਬਸ ਠੀਕ ਆ ਲੋ ਜੀ ਦੋਸਤੋ ਝਾੜ ਤਾਂ ਇਸ ਵਾਰੀ ਬਹੁਤ ਜ਼ਿਆਦਾ ਵਧੀਆ ਜਿਹੜੇ ਯੂਟਿਊਬਾਂ 'ਤੇ ਜਾਂ ਹੋਰ ਕਿਤੇ ਵੀ ਕਮੈਂਟ ਆ ਰਹੇ ਜੀ ਵੀ ਝਾੜ ਬਹੁਤ ਵਧੀਆ ਬਕਾਇਦਾ ਹੀ ਐਡੀ ਝਾੜ ਬਹੁਤ ਵਧੀਆ 100 ਮਣ ਦਾ ਝੋਨਾ ਜਾਊਗਾ ਪੂਸਾ 44 100 ਮਣ ਨੂੰ ਪੂਰਾ ਹੱਥ ਲਾਊਗਾ ਇਸ ਵਾਰੀ ਆਹ ਉੱਗਰ ਜਿਹਾ ਚੱਲੀ ਹੋ ਜਾਂਦਾ ਇਹ ਨਹੀਂ ਬੰਦ ਹੁੰਦਾ ਹੈਗਾ 100 ਮਣ ਦਾ ਪੱਕਾ ਬਾਈ ਇਸ ਵਾਰ ਤਾਂ ਬਾਕੀ ਤੁਹਾਨੂੰ ਤੁਲੀ ਦੇ ਦੱਸ ਦਾਂਗੇ ਟਰਾਲੀਆਂ ਦੱਸਦੀਆਂ 100 ਮਣ ਦਾ ਲਓ ਜੀ ਆਹ ਜੰਗਲੀ ਸੂਰਾਂ ਦਾ ਨੁਕਸਾਨ ਦਿਖਾ ਦਿੰਦੇ ਤੇ ਕੁਲਦੀਪ ਕਿਵੇਂ ਕੀ ਕਰਿਆ ਹੋਇਆ ਜੰਗਲੀ ਸੂਰਾਂ ਨੇ ਬੈੱਡ ਬਣਾ ਕੇ ਬੈਠਦੇ ਨੇ ਵਿੱਚ ਝੋਨੇ ਦੇ ਇੱਥੇ ਆਹ ਦੇਖ ਲੈ ਆਹ ਵੀ ਫੜੀ ਗਲਦੀਪ ਇੱਥੇ ਆਹ ਡਾਲ ਪਿਆ ਬਹੁਤ ਜ਼ਿਆਦਾ ਬੈੱਡ ਬਣਾ ਕੇ ਬੈਠਦੇ ਨੇ ਆਲੇ ਦੁਆਲੇ ਗੰਨੇ ਹੀ ਗੰਨਾ ਆਹ ਗੰਨੇ ਦੇ ਵਿੱਚੋਂ ਆ ਕੇ ਬੈਠਦੇ ਨੇ ਗੰਨੇ ਦਾ ਵੀ ਨੁਕਸਾਨ ਕਰਦੇ ਨੇ ਗੰਨੇ ਦੇ ਵਿੱਚ ਵੀ ਬੈੱਡ ਬਣਾ ਕੇ ਬੈਠਦੇ ਨੇ ਇਹ ਗੌਰਮੈਂਟ ਨੂੰ ਚਾਹੀਦਾ ਜੰਗਲੀ ਸੂਰ ਮਾਰ ਦੇਣੇ ਚਾਹੀਦੇ ਨੇ ਇਹਨਾਂ ਦਾ ਹੁਣ ਬਹੁਤ ਜ਼ਿਆਦਾ ਗਿਣਤੀ ਵੱਧ ਚੁੱਕੀ ਆ ਲੈ ਇਹਦਾ ਜਿੰਨਾ ਝੋਨਾ ਸਾਰਾ ਖਿਲਾਰ ਕੇ ਰੱਖਦਾ ਇਹਨਾਂ ਨੇ ਲੈ ਆਹ ਹੇਠਾਂ ਲੈ ਇਹਦਾ ਮੈਂ ਕਹਿਣਾ ਇਹਨੇ 20 ਮਣ ਤਾਂ ਇਹ ਨਹੀਂ ਤੋੜ ਦੇਣਾ ਝੋਨਾ ਕਿੱਲੇ ਦੇ ਵਿੱਚੋਂ 20 ਮਣ ਤਾਂ ਇੱਕ ਨੇ ਖਰਾਬ ਕਰਤਾ ਬਹੁਤ ਨੁਕਸਾਨ ਆ ਵੀ ਜੰਗਲੀ ਸੂਰਾਂ ਦਾ ਗੌਰਮੈਂਟ ਨੂੰ ਇਹ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਜੰਗਲੀ ਸੂਰਾਂ ਦੇ ਆ ਕੁਝ ਵੀ ਹੱਲ ਕਰੇ ਇਹਦਾ ਚਾਹੇ ਮਾਰੇ ਜੋ ਮਰਜ਼ੀ ਕਰੇ ਕੋਈ ਫੜ ਕੇ ਲੈ ਜਾਵੇ ਹਨਾ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਜੰਗਲੀ ਸੂਰਾਂ ਨੂੰ ਹੋ ਜਾ ਕੁਲਦੀਪ ਪਾਸੇ ਹੋ ਜਾ ਓਏ ਚੱਕਰ ਬਣੇ ਹੋਏ ਨੇ ਮਸ਼ੀਨ ਦੇ ਭਜਾ ਕੇ ਲੈ ਕੇ ਆਉਂਦਾ ਅੰਕਲ ਵੀ ਕੁਲਦੀਪ ਵੀ ਵੱਢੀ ਜਾ ਰਿਹਾ ਇਹ ਆਈ ਵਾਰੀ ਮਸ਼ੀਨ ਇੱਥੇ ਧੁੱਸ ਜੋ ਧੁੱਸਦੀ ਆ ਇਹ ਟੋਭਾ ਜਿਹਾ ਇਹ ਕੋਈ ਪ੍ਰੋਬਲਮ ਆ ਇੱਥੇ ਜ਼ਮੀਨ ਦੇ ਵਿੱਚ ਪਾਣੀ ਨਹੀਂ ਖਾਂਦਾ ਹੈਗਾ ਇਹ ਪਾਣੀ ਖੜਿਆ ਰਹਿ ਜਾਂਦਾ ਉਹਦੇ ਯਾਰ ਆ ਰਹੇਗਾ ਥੋੜ੍ਹੀ ਜਿਹੀ ਤਲੀ ਝੋਨਾ ਵੀ ਇੱਥੇ ਬੈਠ ਜਾਂਦਾ ਦੂਜੇ ਲੋਟੇ ਨੀਵਾਂ ਜਿਹਾ ਹੋ ਜਾਂਦਾ ਝੋਨਾ ਬੈਠ ਜਾਂਦਾ ਬਾਹਲਾ ਜ਼ਿਆਦਾ ਪਾਣੀ ਨਹੀਂ ਨਾ ਖਾਂਦਾ ਹੈਗਾ ਜੇ ਇਹਦਾ ਮੋਕਸਚਰ ਕੱਢ ਕੇ ਦੇਖਿਆ ਆਪਾਂ ਝੋਨੇ ਦਾ ਮਸਾਂ 12-13 ਮੋਕਸਚਰ ਆਊਗਾ ਇਹ ਪੂਰੇ 2.5 ਕਿੱਲਿਆਂ ਦਾ ਘੇਰਾ 2.5 ਕਿੱਲਿਆਂ ਦੇ ਘੇਰੇ ਵਿੱਚ 2-3 ਕੁ ਕਨਾਲਾਂ ਉੱਪਰ ਹੋ ਜਾਂਦੀਆਂ ਨੇ ਦੋ ਕਨਾਲਾਂ ਐਵੇਂ ਜਿਵੇਂ ਹੋ ਜਾਂਦੀਆਂ ਨੇ ਹੁਣ ਉਹ ਰੁੱਗ ਜਿਹਾ ਫੜਨਾ ਕੁਲਦੀਪ ਪਾਸੇ ਹੋ ਜਾ ਕੁਲਦੀਪ ਪਾਸੇ ਹੋ ਜਾ ਉੱਪਰ ਨਾ ਚੜ੍ਹ ਜੇ ਮਸ਼ੀਨ 'ਤੇ ਰਹਿ ਕਿਤੇ ਭਜਲਾ ਵੱਢਿਆ ਗਿਆ ਚਲੋ ਜੀ ਬੋਲੇ ਸੋਨੇ ਹਾਲ ਸਸਰੀਆਂ ਕਾਲ ਲੋ ਜੀ ਕੰਮ ਨਿਬੜ ਗਿਆ ਅੱਜ ਆਪਣਾ ਵਧੀਆ 3-4 ਟਰਾਲੀਆਂ ਭਰ ਲਈਆਂ ਆਪਾਂ ਨੇ ਅੱਜ ਪਾਣੀ ਖੜ ਜਾਂਦਾ ਇੱਥੇ ਲਾਸਟ 'ਤੇ ਛੋਟੀ ਜਿਹੀ ਟਰਾਲੀ ਵੀ ਭਰ ਗਈ ਆਪਣੀ ਚੌਥੀ ਝੋਨਾ ਵਧੀਆ ਇਸ ਵਾਰੀ ਬਹੁਤ ਵਧੀਆ ਏਵਨ ਗੁੱਡ ਕੁਆਲਿਟੀ ਦਾ ਝੋਨਾ ਹੈ ਲਓ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਦਿਖਾਉਂਦਾ ਇਹ ਭਾਈ ਟਰਾਲੀ ਸਾਡੇ ਪਿੰਡ ਦੀ ਆ ਇਹ ਧਰਨੇ 'ਤੇ ਜਾ ਕੇ ਗਈ ਆ ਦਿੱਲੀ ਧਰਨੇ 1.5 ਸਾਲ ਉੱਥੇ ਰਹੀ ਹੈ ਇਸ ਵਾਰੀ ਉਹਦੇ ਦਾਣੇ ਨਹੀਂ ਨਿਕਲੇ ਕੀ ਸੀ ਉੱਥੇ ਦਾਣੇ ਕਿਤੇ ਪਿੱਛੇ ਤਾਂ ਨਹੀਂ ਪੈ ਗਏ ਅਸੀਂ ਜਾਂਦਾ ਥਾ ਦਾਣੇ ਤਾਂ ਨਿਕਲੀ ਨਹੀਂ ਹੈਗੇ ਪਤਾ ਨਹੀਂ ਕਿੱਥੇ ਲੰਘੇ ਦਾਣੇ ਸਾਰੇ ਚਲੋ ਜੀ ਖੋਲ ਦੋ ਲਓ ਜੀ ਕੁਲਦੀਪ ਕਹਿੰਦਾ ਵੀ ਬਾਕੀ ਤਾਂ ਆਪਾਂ ਝੋਨਾ ਰਾਤ ਨੂੰ ਵੱਢਣਾ ਕਹਿੰਦਾ ਤੂੜੀ ਨਹੀਂ ਪਾਣੀ ਹੈਗੀ ਹਾਂਜੀ ਰਾਤ ਨੂੰ ਵੱਢਾਂਗੇ 11 ਵਜੇ 11 ਵਜੇ ਮਸ਼ੀਨ ਲਾਵਾਂਗੇ ਹੁਣ ਹਾਂ ਫਿਰ ਤੂੜੀ ਨਹੀਂ ਨਾ ਬਣਦੀ ਹੈਗੀ ਦਿਨੇ ਵੱਢੇ ਹੋਏ ਝੋਨੇ ਦੀ ਚਲੋ ਵੀ ਚੱਲੀਏ ਲਓ ਜੀ 4:37 ਸੂਰਜ ਸਿੱਪ ਗਿਆ ਕੁਲਦੀਪ ਦੇਖ ਲਾ ਸਵੇਰ ਤੇ ਲੱਗੇ ਹੋਏ ਆਪਾਂ ਕਿਆ 12 ਵਜੇ ਲੱਗੇ ਸੀ 5 ਵੱਜ ਗਏ ਬਸ 5 ਘੰਟੇ ਝੋਨਾ ਵੱਢਿਆ ਬਾਕੀ ਹੁਣ ਰਾਤ ਨੂੰ ਵੱਢਾਂਗੇ
ਹੁਣ ਬਾਕੀ ਦਾ ਆਪਾਂ ਰਾਤ ਨੂੰ ਹਾਂਜੀ ਕੁਲਦੀਪ ਕਹਿੰਦਾ ਬਾਕੀ ਦਾ ਝੋਨਾ ਰਾਤ ਨੂੰ ਵੱਢਣਾ ਠੀਕ ਹੈ ਕੁਲਦੀਪ ਠੀਕ ਹੈ ਜੀ 11 ਵਜੇ ਹਾਂ 11 ਵਜੇ ਸ਼ੁਰੂ ਕਰ ਦੇਣਾ ਰਾਤ ਸਾਰੀ ਰਾਤ ਝੋਨਾ ਵੱਢਣਾ ਜੀ ਹਾਂ ਫਿਰ ਤੂੜੀ ਬਣਾਉਣ ਦਾ ਜਾਣਾ ਚੱਕ ਦਾਂਗੇ ਬੱਟੇ ਲੋ ਜੀ ਅੱਜ ਦੂਸਰੇ ਦਿਨ ਫੇਰ ਆਪਣੀ ਚੱਲ ਰਹੀ ਆ ਕੰਬਾਈਨ ਕੁਲਦੀਪ ਕੁੱਤਿਆਂ ਨੇ ਕੀ ਕੀ ਖਰਾਬ ਕਰਤਾ ਕੁੱਤਿਆਂ ਨੇ ਯਾਰ ਬਹੁਤ ਨੁਕਸਾਨ ਕਰਤਾ ਮਿੱਟਿਆ ਬਹੁਤ ਕਿਵੇਂ ਮਿੱਦਦਾ ਬਸ ਐ ਡਿੱਡ ਗਿਆ ਪੈ ਨੇ ਗਏ ਤੇ ਡਾਲੇ ਟੂਰ ਪਰ ਕੁੱਤੇ ਪੈ ਗਏ ਆ ਇੱਥੇ ਆਪਣੇ ਨਾਲੇ ਨਾ ਕਣਗਾ ਹਾੜੀ ਆ ਇੱਥੇ ਆ ਦੇਖੋ ਆ ਕਣਗਾ ਹਾੜੀ ਆ ਇੱਥੋਂ ਕੁੱਤੇ ਬਹੁਤ ਨੇ ਇੱਥੇ ਬਿਨਰ ਬਿਨਰ ਚਿਕਨ ਡਿਨਰ ਕਰਿਆ ਜਾਂਦਾ ਇੱਥੇ ਇੱਥੇ ਨੌਨ ਵੈਜ ਖਾਣ ਆਉਂਦੇ ਨੇ ਕੁੱਤੇ ਕਣਗਾ ਹਾੜੀ 'ਚ ਅਤੇ ਉਹ ਬਹੁਤ ਜ਼ਿਆਦਾ ਕੰਮ ਦਾ ਇੱਥੇ ਖਰਾਬ ਕਰਦੇ ਨੇ ਝੋਨਾ ਮਿੱਧ ਦਿੰਦੇ ਨੇ ਜਿਵੇਂ ਕਿ ਜੰਗਲੀ ਸੂਰ ਮਿੱਧਦੇ ਨੇ ਉਵੇਂ ਜਿਵੇਂ ਕੁੱਤੇ ਮਿੱਧ ਦਿੰਦੇ ਨੇ ਅਤੇ ਦੋਸਤੋ ਦਾਣਾ ਮੰਡੀ ਆਪਣੇ ਬਿਲਕੁਲ ਨਾਲ ਆ ਸਾਹਮਣੇ ਦਾਣਾ ਮੰਡੀ ਦਿਖ ਰਹੀ ਆ ਆਹ ਦੇਖੋ ਇਹ ਦੇਖੋ ਜੂਮ ਕਰਕੇ ਦਿਖਾਉਣਾ ਲਓ ਜੀ ਆਹ ਸੈੱਡ ਆ ਉਹ ਕੋਆਪਰੇਟ ਸੁਸਾਇਟੀ ਆ ਜਿੱਥੇ ਆਪਾਂ ਨੂੰ DAP ਯੂਰੀਆ ਮਿਲਦਾ ਹੁੰਦਾ ਅਤੇ ਨਾਲੇ ਦਾਣਾ ਮੰਡੀ ਆ ਲੈ ਬੋਰੀਆਂ ਦੇ ਦੇਖੋ ਜੀ ਢੇਰਾਂ ਦੇ ਢੇਰ ਲੱਗੇ ਪਏ ਨੇ ਆਪਾਂ ਜਿਹੜਾ ਪਹਿਲਾਂ PR 126 ਝੋਨਾ ਵੇਚਿਆ ਸੀ ਆਹ ਢੇਰਾਂ ਦੇ ਵਿੱਚ ਕਿਤੇ ਨਾ ਕਿਤੇ ਸ਼ਾਮਿਲ ਹੋਇਆ ਪਿਆ ਅਤੇ ਉਹ ਨਵਦੀਪ ਹੋਣੀ ਖੜ੍ਹੇ ਨੇ ਅਤੇ ਉਹ ਦੇਖੋ ਡੈਡੀ ਨਵਦੀਪ ਹੋਣੀ ਉਹ ਢੇਰੀ ਆਪਣੀ ਕੱਲ੍ਹ ਵਾਲੀ ਆ ਪੂਸਾ 44 ਆ ਜਿਹੜੀ ਉਹ ਸਾਰਾ ਇੱਥੇ ਆਪਣੇ ਦਾਣਾ ਮੰਡੀ 'ਚ ਇੱਥੇ ਵਿਕ ਜਾਂਦਾ ਸਾਰਾ ਕੁਛ ਅਤੇ ਆਹ ਜੌਨ ਡੀਅਰ ਖੜ੍ਹਾ ਮੈਨੂੰ ਅੱਖਾਂ ਕੱਢੀ ਜਾਂਦਾ ਲੈ ਇਹ ਕਹਿੰਦਾ ਕਿਤੇ ਧਸੋ ਦੇ ਗਿੱਲੇ ਗੁੱਲੇ 'ਚ ਭਾਈ ਦੱਬਦੇ ਹੀ ਨੇਗਾ ਜੌਨ ਡੀਅਰ ਟਰਾਲੀ ਪੂਰੀ ਦੱਬ ਦੱਬ ਕੇ ਭਰ ਕੇ ਨਾ 80-85 ਕੁਇੰਟਲ ਪੈ ਜਾਂਦੇ ਨੇ ਟਰਾਲੀ ਦੇ ਵਿੱਚ ਝੋਨੇ ਦੇ 80-85 ਕੁਇੰਟਲ ਪਾ ਕੇ ਖਾਲ ਖੂਲ ਉਈ ਚੌਕ ਰੇਸਤੀ ਕੋਈ ਐਂ ਨਹੀਂ ਹੈਗਾ ਵੀ ਦੂਜੇ ਲੋੜ ਗਟਰ ਗਟਰ ਕਰਦਾ ਹੁੰਦਾ ਐਂ ਆਰਾਮ ਨਾਲ ਖਾਲ ਖੂਲ ਟੱਪਦਾ ਹੀ ਆ ਗਿਆ ਲਓ ਜੀ ਪਾਂ ਵੱਜ ਗਈ ਪਾਂ ਵੱਜ ਗਈ ਇਹ ਖੁਸ਼ੀ ਦੀ ਹੁੰਦੀ ਹੈ ਜਿਹੜੀ ਪਾਂ ਵੱਜਦੀ ਆ ਵੀ ਪਾਂ ਭਾਈ ਚਲੋ ਜੀ ਟਰੈਕਟਰ ਲਾਓ ਲਵੇ ਪਾਂ ਵੱਜ ਗਈ ਅਤੇ ਝਾੜ ਵਧੀਆ ਤਾਂ ਹੀ ਪਾਂ ਵੱਜਦੀ ਆ ਨਹੀਂ ਤਾਂ ਕਹੀ ਜਾਂਦੇ ਹਾਂ ਬਾਈ ਪਾਂ ਵਜਾ ਦੇ ਪਾਂ ਨਹੀਂ ਵੱਜਦੀ ਐਕਚੁਲੀ ਤਾਂ ਭਾਜੀ ਪਾਂ ਬਹੁਤ ਵੱਜ ਰਹੀ ਹੈ ਇਸ ਵਾਰ ਤਾਂ ਕੁਲਦੀਪ ਪਿੱਠ ਲਾਉਣੀ ਆ ਕਿਉਂ ਕਿੱਥੇ ਗਾ ਮੰਡੀ ਲਓ ਜੀ ਕੁਲਦੀਪ ਕਹਿੰਦਾ ਪਿੱਠ ਲਾਉਣ ਦੀ ਲੋੜ ਹੀ ਨਹੀਂ ਹੈਗੀ ਦਾਣਾ ਮੰਡੀ ਦਾ ਜਮੀਨ ਲੇੜੇ ਆ ਲੈ ਉਹ ਪਈਆਂ ਨੇ ਪਹੀ ਵਿੱਚ ਧਰਤੀਆਂ ਪੱਲੀਆਂ ਪਿੱਠਾਂ ਵਾਲੀਆਂ ਕੋਈ ਲੋੜ ਨਹੀਂ ਹੈਗੀ ਪਿੱਠ ਪੁੱਠ ਲਾਉਣ ਦੀ ਕਈ ਵਾਰ ਤਾਂ ਆਪਾਂ ਇੱਦਾਂ ਕਰਦੇ ਹੁੰਦੇ ਹਾਂ ਵੀ ਮਸ਼ੀਨ ਉੱਗਰ ਭਰਦੀ ਆ ਅਗਲਾ ਖੇਤ ਵੱਡਾ ਜਿਹੜਾ ਉੱਚਾ ਆ ਮਸ਼ੀਨ ਉੱਗਰ ਭਰਦੀ ਆ ਨਾਲ ਦੀ ਨਾਲ ਦਾਣਾ ਮੰਡੀ 'ਚ ਉੱਗਰ ਰਾਹੀਂ ਉਤਾਰ ਦੀਦਾ ਵੀ ਟਰਾਲੀ ਹੁਣੀ ਜੋੜਦੇ ਹੈਗੇ ਹੁਣ ਇੱਕ ਟਰਾਲੀ ਆਪਣੀ ਇੱਥੇ ਹੋਰ ਖੜ੍ਹੀ ਆ ਉਹ ਖੜ੍ਹੀ ਆ ਆਹ ਦਿਖਾ ਦਿੰਦੇ ਹਾਂ ਆਹ ਦੇਖੋ ਆਹ ਟਰਾਲੀ ਫ੍ਰੀ ਖੜ੍ਹੀ ਆ ਸਪੇਅਰ ਖੜ੍ਹੀ ਆ ਉਹ ਤਾਂ ਇਹਦੇ ਨਾਲੇ ਜੀਰੀ ਢੋ ਦੇਣੀ ਆ ਸਾਰੀ ਆਪਣੇ ਦਾਣਾ ਮੰਡੀ ਦੇ ਆਲੇ ਦੁਆਲੇ ਜਿਹੜੀ ਦਾਣਾ ਮੰਡੀ ਦੇ ਫਾਇਦੇ ਬਹੁਤ ਫਾਇਦੇ ਨੇ ਇੱਕ ਜਿਹੜੇ ਪਿੰਡਾਂ ਵਿੱਚ ਦਾਣਾ ਮੰਡੀਆਂ ਹੈਗੀਆਂ ਨੇ ਕਿਸਾਨ ਭਰਾਵੋ ਉਹਨਾਂ ਨੂੰ ਬਰਕਰਾਰ ਰੱਖੋ ਕੰਡਾ ਸਿਸਟਮ ਕਰਕੇ ਉਹਨਾਂ ਦੀ ਬੇਕਾਦਰੀ ਨਾ ਕਰੋ ਜਿਵੇਂ ਕਿ ਪਹਿਲਾਂ ਆਪਣੇ ਸਰਕਾਰੀ ਸਕੂਲ ਹੈਗੇ ਸੀ ਪਰ ਆਪਾਂ ਨੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਲਾਤੇ ਹੁਣ ਸਰਕਾਰੀ ਸਕੂਲਾਂ ਦਾ ਬੁਰਾ ਹਾਲ ਹੋ ਗਿਆ ਹਰੇਕ ਬੰਦਾ ਮੇਰੇ ਵਰਗਾ ਤਾਂ ਕਹਿੰਦਾ ਮੈਨੂੰ ਗੌਰਮੈਂਟ ਜੋਬ ਮਿਲ ਜੇ ਮੈਨੂੰ ਸਰਕਾਰੀ ਸਕੂਲ 'ਚ ਟੀਚਰ ਦੀ ਜੋਬ ਮਿਲ ਜੇ ਪਰ ਮੇਰੇ ਜਵਾਕ ਪੜ੍ਹਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਸੇ ਤਰ੍ਹਾਂ ਜਦੋਂ ਆਪਣਾ ਇੱਥੇ ਦਾਣਾ ਮੰਡੀ ਵਿੱਚ ਆਪਾਂ ਝੋਨਾ ਉਤਾਰਨਾ ਬੰਦ ਕਰ ਦਾਂਗੇ ਕੰਡਾ ਸਿਸਟਮ ਚੱਲੀ ਜਾਊਗਾ ਫਿਰ ਆਪਣੀ ਇਹਨਾਂ ਦੀ ਆਟੋਮੈਟਿਕਲੀ ਇਹਨਾਂ ਦੀ ਪੁੱਛ ਪੜਤਾਲ ਖਤਮ ਹੋ ਜਾਣੀ ਆ ਹੁਣ ਇੱਥੇ ਯਕੀਨ ਮੰਨਿਓ ਜਿਹੜਾ ਝੋਨਾ ਬਹੁਤ ਘੱਟ ਪਹੁੰਚਦਾ ਅੱਗੇ ਆਪਣੇ ਘਰ ਦੇ ਨਾਲ ਝੋਨਾ ਸਾਰਾ ਗੋਬਰ ਗੈਸ ਦਾ ਏਰੀਆ ਸਾਰਾ ਇੱਥੇ ਬੋਰੀਆਂ ਬੋਰੀਆਂ ਹੁੰਦੀਆਂ ਸੀ ਇੰਨਾ ਝੋਨਾ ਆ ਜਾਂਦਾ ਸੀ ਇਸ ਕਾਰਨ ਇਹ ਆ ਵੀ ਕੰਡਾ ਸਿਸਟਮ ਆਉਣ ਲੱਗ ਗਿਆ ਇਹ ਹੋਈ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਵਾਲਾ ਸਿਸਟਮ ਮੰਡੀਆਂ ਦੇ ਵਿੱਚ ਹੋ ਜਾਣਾ ਆ ਕੱਲ੍ਹ ਨੂੰ ਤੁਹਾਡੀ ਫਸਲ ਫਿਰ ਪ੍ਰਾਈਵੇਟ ਵਿੱਚ ਹੀ ਵਿਕੂਗੀ ਸਰਕਾਰੀ ਮੰਡੀਆਂ ਦਾ ਬੁਰਾ ਹਾਲ ਹੋ ਜਾਣਾ ਇਹ ਗੱਲ ਕਿਸਾਨ ਭਰਾਵੋ ਪੱਲੇ ਬੰਨ ਲਓ ਬਾਕੀ ਅੱਗੇ ਚਲੋ ਤੁਹਾਡੀ ਮਰਜ਼ੀ ਆ ਜਿੱਥੇ 4 ਪੈਸੇ ਦਾ ਫਾਇਦਾ ਹੁੰਦਾ ਕਿਸਾਨ ਭਰਾ ਭੱਜਦਾ ਜੀ ਲਓ ਜੀ ਭਰਿੰਡੀਆਂ ਚੈੱਕ ਕਰ ਲਓ ਜਿਹੜੀਆਂ ਭਰਿੰਡੀਆਂ ਆਪਾਂ ਨੇ ਇੱਥੇ ਨਹਿਰੀ ਦੇ ਉੱਪਰ ਜਿਹੜਾ ਕਾਗਜ਼ ਵਿਛਾਇਆ ਸੀ ਝੋਨੇ ਟਾਈਮ ਅਤੇ ਝੋਨੇ ਦੇ ਕਾਗਜ਼ ਦੇ ਵਿੱਚ ਵੀ ਲਾਤੇ ਸੀ ਗਲੀਆਂ ਕੱਢ ਕੇ ਵੀ ਕੱਖ ਨਹੀਂ ਹੋਣੇ ਨਾਲੇ ਭਰਿੰਡੀਆਂ ਹੋ ਜਾਣਗੀਆਂ ਲੈ ਭਰਿੰਡੀਆਂ ਦੇਖ ਲਓ ਜੀ ਕਿੱਡੀਆਂ ਕਿੱਡੀਆਂ ਹੋ ਗਈਆਂ ਲਓ ਮੇਰਾ ਕੱਦ ਹੈਗਾ 5'7" ਮੇਰੇ ਕੱਦ ਦੇ ਬਰਾਬਰ ਨੇ ਲੈ ਲੈ 5'7" ਮੈਂ ਹੱਥ ਉੱਪਰ ਕਰਤਾ ਤਕਰੀਬਨ 6 ਫੁੱਟ ਹਾਈਟ ਹੋ ਗਈ 6 ਫੁੱਟ ਦੀਆਂ ਭਰਿੰਡੀਆਂ ਲਓ ਜੀ ਕਰ ਲਓ ਜੀ ਚੈੱਕ ਨਾਲੇ ਮੋਟੀਆਂ ਦੇਖ ਲਓ ਕਿੰਨੀਆਂ ਨੇ
आलो देखो ए ग्रिप च नहीं आउंदियां ये है जी भरिंडिया मैं कहना दो तीन किले लाए हो पांच छे लख की भरिंडी हो जाए दो तीन किलिया जी इन्नी भरिंडी उतरू इन्नी भरिंडी उतरूगी मंडी तो नहीं सामभी जानी जितने जट है ना किन्नी हो गए भरिंडिया कि है ना फिर भरिंडिया का मंदा लिया देन गए एडिया एडिया भरिंडिया चल कुलदीप चल बढ़ ला डाल फड़ ला आले दुआले बहुत रह गए भिंडिया भी बचाणिया सी तां करके हाले भी रखांगे बौंदे नहीं हैगे पिंडियां नूं हाले भी इन्हां नूं रख लवांगे आपां हाले नहीं बौंदे हैगे देखो जी दोस्तो नेड़े दाणा मंडी दा इह फायदा लै पां भी वज गई नेड़े दे अपना चल रहा गंडा नाल जिहड़ा फ्रैश माल आ रहा पां फिर वज गई टैंक भर गया चल चल चलिए फिर टैंक भर गया आज नहीं रुक जा रुक जा रुक जा रुक जा रुक जा पां ते पां बज रही अज ता पुकर भर भर के पाए जा रहे ने झोने दे नजारा आया पिया हाँ कुलदीप दसूगा हम तुम्हें झाड़ के मैं कुलदीप ले भी सचो सची दस दे झाड़ किन्ना का किन्ना का बहुत आ बहुत आ जी बहुत झाड़ आ रंग बनने पेने झाड़ने का रब ने पूरे रंग बनने दे लो जी झाड़ फुल झाड़ है जेडे कहते ने पूसा छड़नी आ पूसा छड़नी आ पूसा चताली भी नहीं तुसी जट्टो छड़ सकदे हैगे ये नहीं जट्टो तुहाडे कोल छड़ी जानी क्योंकि जिहड़ा आखिरी बन है ना उहदा पूसा चताली लाउंदे चलो पिछले साल कोई माड़ा समा आ गया सी बेचारी पूसा चताली ते झाड़ नहीं सी निकलिया पर ऐ जी पूसा चताली दा झाड़ पूरा डोगर पूसा पीली पूसा उहना झाड़ इस तों भी ज्यादे आ उह 120 मण तक कह रहे ने चलो बाकी बाकी आपां एनालाइज करांगे किवें आउंदा है अपना मैनूं लगदा वी 100 मण तक जावेगा कंडा चल रहा तुहानूं हुणे ब्लॉग विच दस देवांगे कंडा चल रहा भी किन्ना निकलिया एन 00 दसांगे झाड़ किन्ना निकलिया पर इस बारी झाड़ है ही 100 मण दा जी दोस्तों 100 मण दा झाड़ है इस बारी। हाँ जी दोस्तों फिर तो स्वागत है तुहाडा अपने झाजा एग्रीकल्चर चैनल ते अज चौथा दिन आ जीरी वड्ढण दा आपां झोना वड्ढी जा रहे हां चौथा दिन स्टार्ट हो चुकिया स्वराज मशीन धस गई सी आ मोटर ते तुहानूं दिखाई सी पहले दिन इत्थे मशीन धस गई सी ते फिर हुण आपां ट्रैक्टर वाली मशीन लै के आए हां आ देखो ट्रैक्टर वाली मशीन बहुत हौली आ स्वराज नालों अद्धा भार है इहदे च जोंडियर 53 दा ट्रैक्टर उपर चढ़िया हुआ बलकार मशीन है ये बहुत वधिया मशीन आ ते इहदे नाल हुण आपां वढाई स्टार्ट करी आ देख सकदे हो भी बहुत ज़्यादा झोना पक चुकिया ये तकरीबन 24 June का लग्या होया पक के हेठां झुक चुकिया पूसा 44 वड्ढना बहुत जरूरी सी जे हुण इहनूं लेट करदे आ वड्ढण नूं फिर इहदे विच रहिणा कख नहीं इह सुक जाणा बहुत ज़्यादा मॉक्सचर इहदा जमें ही खत्म हो जाणा तां करके आपां इह ट्रैक्टर वाली मशीन मंगा ली सी हाँ जी दोस्तों स्वागत है तुहाडा फिर तो अपने झाजा एग्रीकल्चर फार्म ते अज दोस्तों पांचवां दिन अपना झोना वढ़दे हुए दिन पर रात झोने का काम चली जांदा दिने वढ़ लैने आ रात नूं मंडी च वेच के आउणे आ ते जोंडियर अपना 50 घंटे पूरे चल चुके आ 50 घंटे 2 मिंट हो चुके ने हुण इहदी सर्विस होवेगी पहली सर्विस ते सड़कां दी चल्या जहां आपां 4 किले आलू बीजे ने उत्थे चल्या होर तां आपां कोई काम लिया नहीं हैगा जोंडियर तों ते अज आपां ने फिर तों जोंडियर मशीन जिहड़ी कि ट्रैक्टर वाली मशीन आ आपां ने उह मंगवाई हुई आ इही अपना झोना वढ़ रही आ बहुत वधिया सफाई आ इह मशीन दी पिछे तुसीं देखिआ वी गिले दे विच मशीन इह निकल गई जिन्ना भी दूजी स्वराज मशीन बहुत भारी सी उह नहीं लंघ पा रही सी पर इह जोंडियर ट्रैक्टर वाली मशीन उत्थों दी लंघ गई मशीन बहुत वधिया इहदियां सिफतां करनियां बणदियां ने पहलियां समें 'च डैडी हुणी दसदे ने वी इही मशीनां बहुतियां चलदियां हुंदियां सी हुण भी बरनाला ते मानसा एरिया दे विच इह मशीनां आपां नूं बहुत मिलदियां ने चलदियां ते बलकार मशीन ही बणाउंदी आ ते बलकार दियां नवीआं मशीनां भी निकल रहियां ने मैं इंस्टाग्राम खोल के देखिआ तां जोंडियर ट्रैक्टर CRDA 5305 उत्ते नवां ही चाढ़िया हुआ सी नवीआं बलकार मशीन सी बहुत वधिया मशीन दा रिस्पोंस आ ते झोने दा रिस्पोंस उस तों भी ज़्यादा वधिया हुण मैं तुहानूं
ਝਾੜ ਬਿਆਨ ਨਹੀਂ ਕਰ ਸਕਦਾ ਵੀ ਕੀ ਆ ਆਪਾਂ ਦੜਾ ਤੁਹਾਨੂੰ ਡਿਸਕਸ ਫੇਰ ਕਰਕੇ ਦੱਸ ਦੇਵਾਂਗੇ ਵੀ 100 ਮਣ ਦਾ ਪੂਸਾ 44 ਸਵਾਰੀ ਨਿਕਲੇ ਰਹੀ ਆ ਅਤੇ ਬਹੁਤ ਵਧੀਆ ਝਾੜ ਆ ਰੱਬ ਨੇ ਰੰਗ ਲਾ ਦਿੱਤੇ ਗਏ ਨੇ ਦੁਨੀਆ ਭਰ ਵਿੱਚ ਜਿਹੜਾ ਵੀ ਵਿਅਕਤੀ ਹੈ ਨਾਚ ਸਕੇ ਪਰਮਾਤਮਾ ਤੰਦਰੁਸਤ ਰੱਖੇ ਉਹਨੂੰ ਬਹੁਤ ਵਧੀਆ ਚੜ੍ਹਦੀ ਕਲਾ ਵਿੱਚ ਪਰਮਾਤਮਾ ਸਾਰਿਆਂ ਨੂੰ ਰੱਖੇ ਜੀ ਅਤੇ ਆਹ ਦੇਖ ਸਕਦੇ ਵੀ ਤੁਸੀਂ ਉੱਪਰ ਮਸ਼ੀਨ ਦੇ ਕਿਵੇਂ ਝੋਨਾ ਡਿੱਗ ਰਿਹਾ ਉੱਗਰ ਦੇ ਵਿੱਚ ਐਂ ਆਉਂਦਾ ਅਤੇ ਪਾਂ ਵੱਜ ਜਾਂਦੀ ਆ ਥੋੜ੍ਹੇ ਸਮੇਂ ਬਾਅਦ ਹੀ ਪਾਂ ਪਾਂ ਵੱਜ ਰਹੀ ਹੈ ਜੀ ਬਹੁਤ ਜ਼ਿਆਦਾ ਦੋਸਤੋ ਪਹੁੰਚ ਚੁੱਕੇ ਹਾਂ ਆਪਾਂ ਦਾਣਾ ਮੰਡੀ 'ਚ ਝੋਨੇ ਦਾ ਅਖੀਰਲੀ ਵਾਰੀ ਆ ਝੋਨਾ ਤੋਲਣ ਦੀ ਆਪਣੀ ਆਪਣੀ ਟਰਾਲੀ ਖੜੀ ਹੈ ਪੱਖਾ ਚੱਲੀ ਜਾ ਰਿਹਾ ਅੱਜ 31 ਅਕਤੂਬਰ ਅੱਜ ਝੋਨੇ ਦਾ ਆਪਣਾ ਅਖੀਰਲਾ ਹੋ ਜਾਣਾ ਕੰਡਾ ਕੱਢ ਕਰ ਦੇਣਾ ਅੱਜ ਝੋਨਾ ਅੱਜ ਖਤਮ ਝੋਨਾ ਇਹ ਭਾਈ ਬਈਆਂ ਦੀ ਲੜਾਈ ਹੋ ਗਈ ਦਾਣਾ ਮੰਡੀ ਦੇ ਵਿੱਚ ਲੇਬਰ ਵਾਲਿਆਂ ਦੀ ਆਪਸ ਵਿੱਚ ਖੈਬੜ ਗਏ ਦਾਰੂ ਪੀ ਕੇ ਖੈਬੜਦੇ ਨੇ ਇਹ ਬਈਏ ਚਾਵਲ ਦੇ ਬਹੁਤ ਨੇ ਫਿਰ ਆਹ ਦੇ ਕੀ ਕੁਛ ਕਰਦੇ ਨੇ ਸ਼ਰਾਬਾਂ ਪੀ ਕੇ ਚਾਵਲ ਦੇ ਨੇ ਫਿਰ ਹਾਂਜੀ ਕਿਸਾਨ ਭਰਾਵੋ ਆਹ ਹੁੰਦੀ ਆ ਕੰਡੇ ਦੀ ਸੈਟਿੰਗ ਜਦੋਂ ਵੀ ਕੰਡਾ ਤੁਹਾਡਾ ਅੱਗੇ ਦੁਬਾਰੇ ਜਾਂਦਾ ਢੇਰੀ ਦੇ ਤਾਂ ਉਹਨੂੰ 0-0 ਕਰਿਆ ਕਰੋ ਆਹ ਦੇਖੋ ਇੱਥੋਂ ਬੱਟੇ ਕੱਢ ਕੇ ਅਤੇ ਤੁਹਾਡਾ ਸੈਂਟਰ 'ਚ ਰਹਿਣਾ ਚਾਹੀਦਾ ਸਾਰਾ ਇੱਥੇ 0 ਹੋਣੀ ਚਾਹੀਦੀ ਆ ਠੀਕ ਆ ਇਹ ਨਾ ਉੱਪਰ ਆਉਣਾ ਚਾਹੀਦਾ ਨਾ ਹੇਠਾਂ ਆਉਣਾ ਚਾਹੀਦਾ ਇਹ ਬਿਲਕੁਲ ਸੈਂਟਰ 'ਚ ਰਹਿਣਾ ਚਾਹੀਦਾ ਇਹ ਕੰਡਾ ਇੱਥੇ ਇਹਦੇ ਜਿਹੜੇ ਟਾਇਰ ਨੇ ਇਹ ਜਾਮ ਹੋਣੇ ਚਾਹੀਦੇ ਨੇ ਇਹਨਾਂ ਦੀ ਢਿੱਲ ਨਹੀਂ ਹੋਣੀ ਚਾਹੀਦੀ ਟਾਇਰਾਂ ਦੇ ਵਿੱਚ ਇਹ ਚੀਜ਼ਾਂ ਦੀ ਸੈਟਿੰਗ ਦੇਖਿਆ ਕਰੋ ਜੇ ਕਿਤੇ ਇਹ ਟਾਇਰਾਂ ਦੀ ਢਿੱਲ ਹੋਵੇ ਜਾਂ ਆਹ ਸੈਂਟਰ ਵਿੱਚ ਨਾ ਹੋਵੇ ਤਾਂ ਵੱਧ ਘੱਟ ਕੰਡਾ ਹੋ ਸਕਦਾ ਇੱਥੇ ਕਿਸਾਨ ਭਰਾਵੋ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਿਆ ਕਰੋ ਠੀਕ ਆ ਅਤੇ ਹੁਣ ਅੱਗੇ ਬੰਨ ਦਿਓ ਵੀ ਇਹਨੂੰ ਕਿੱਥੇ ਬੰਨੋਗੇ ਜੀ 3200 ਠੀਕ ਹੈ ਜੀ 3200 'ਤੇ ਕੰਡਾ ਬੰਨਿਆ ਗਿਆ ਅਤੇ ਇਹਦੇ ਵਿੱਚ ਬੱਟੇ ਪਾ ਦਿੱਤੇ ਜਾਣਗੇ ਇੱਕ 20 ਕਿਲੋ ਦਾ ਇੱਕ 10 ਕਿਲੋ ਦਾ 30 ਕਿਲੋ ਅਤੇ 3800 ਇਹ ਗਰੋਸ ਵੇਟ ਆ ਠੀਕ ਹੈ ਜੀ ਹਾਂਜੀ ਦੋਸਤੋ ਅੱਜ ਆਪਣਾ ਸਾਰਾ ਕੰਮ ਨਿਬੜ ਚੁੱਕਿਆ ਅਤੇ ਸਾਰੇ ਦੋਸਤ ਪੁੱਛ ਰਹੇ ਵੀ ਝੋਨੇ ਦਾ ਝਾੜ ਕੀ ਰਿਹਾ ਹੁਣੇ ਤੁਹਾਨੂੰ ਦੱਸ ਦਿੰਦੇ ਹਾਂ 5 ਮਿੰਟ ਦੇ ਵਿੱਚ ਤਕਰੀਬਨ ਕੀ ਖੇਤ ਆਪਣੇ 8 ਕੁਇੰਟਲ ਦੀ 100 ਮਣ ਤੱਕ ਨਿਕਲੇ ਕੀ ਖੇਤ 90 ਮਣ ਤੱਕ ਵੀ ਨਿਕਲੇ ਨੇ PR 120 85 ਮਣ ਵੀ ਨਿਕਲਿਆ 85, 90, 100 ਵੱਖੋ ਵੱਖਰੇ ਖੇਤ ਐਵੇਂ ਨਿਕਲੀ ਗਏ ਨੇ ਹੌਲੇ ਭਾਰੇ ਖੇਤਾਂ ਦਾ ਫਰਕ ਹੁੰਦਾ ਆ ਅਤੇ ਪੂਸਾ 44 ਬਹੁਤ ਵਧੀਆ ਰਹੀ ਹੈ ਇਸ ਵਾਰੀ ਪੂਸਾ 44 ਕੋਈ ਮਾੜੀ ਨਹੀਂ ਰਹੀ ਆਪਾਂ ਐਵੇਂ ਮਾੜੀ ਕਹੀਏ PR 120 ਵੀ ਬਹੁਤ ਵਧੀਆ ਰਹੀ ਅਤੇ ਹੋਰ ਦੋਸਤਾਂ ਦੇ ਮੈਸੇਜ ਆ ਰਹੇ ਨੇ ਵੀ PR 120 ਤਾਂ  120 ਮਣ ਤੱਕ ਵੀ ਨਿਕਲੇ ਪਰ ਮੈਂ ਨਹੀਂ ਮੰਨੂੰਗਾ ਵੀ 120 ਮਣ ਤੱਕ PR 120 ਨਿਕਲਿਆ ਜੇ 100 ਮਣ ਤੱਕ ਹੀ ਝੋਨਾ ਨਿਕਲਦਾ ਹੁੰਦਾ ਅਤੇ ਆਪਣਾ ਵੀ 100 ਮਣ ਤੱਕ ਗਿਆ ਚਲੋ ਪੂਸਾ 44 ਨਿਕਲ ਸਕਦੀ ਆ ਡੋਗਰ ਪੂਸਾ ਨਿਕਲ ਸਕਦੀ ਆ ਪੀਲੀ ਪੂਸਾ ਨਿਕਲ ਸਕਦੀ ਆ ਇਹ ਨਿਕਲ ਸਕਦੀਆਂ ਨੇ ਅਤੇ ਆਪਣਾ ਤਕਰੀਬਨ ਸਾਰੇ ਹੀ 100 ਮਣ ਤੱਕ ਚਲਿਆ ਗਿਆ ਆਪਣਾ ਸਾਰਾ ਝੋਨਾ ਸਾਰਾ ਤਾਂ ਨਹੀਂ ਗਿਆ 100 ਮਿੰਟ ਤੱਕ ਕੁਝ ਨਾ ਕੁਝ ਚਲਿਆ ਗਿਆ ਅਤੇ ਬਹੁਤ ਵਧੀਆ ਰਿਸਪੋਂਸ ਰਿਹਾ ਅਤੇ ਸਾਰੇ ਦਰਸ਼ਕਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਦਰਸ਼ਕੋ ਜਿੰਨਾ ਤੁਸੀਂ ਰੱਬ ਅੱਗੇ ਦੁਆਵਾਂ ਕਰਦੇ ਹੋ ਅਤੇ ਆਪਣਾ ਝੋਨਾ ਉਨੀ ਵਧੀਆ ਨਿਕਲਦਾ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਿਹੜਿਆਂ ਨੇ ਹਾਲੇ ਤੱਕ ਆਪਣਾ ਚੈਨਲ ਨੂੰ ਫੋਲੋ ਨਹੀਂ ਕਰਿਆ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ ਵੀਡੀਓ ਦੇਖਣ ਸਾਰਿਆਂ ਦਾ ਧੰਨਵਾਦ